ਸਤਿ ਸ਼੍ਰੀ ਅਕਾਲ, ਮੈਂ ਬਰੀਆਟਿਕ ਕੋਆਰਡੀਨੇਟਰ ਜੰਮੂ ਹਸਪੀਟਲ ਜਲੰਧਰ ਤੋਂ। ਅੱਜ ਸਾਡੇ ਨਾਲ ਸਾਡੇ ਪੇਸ਼ੈਂਟ ਹੈ ਮਿਸਟਰ ਹਰਪ੍ਰੀਤ ਸਿੰਘ ਗਿੱਲ, ਜਿਨ੍ਹਾਂ ਨੇ ਸਾਡੇ ਤੋਂ 28 ਦਿਨ ਪਹਿਲਾਂ ਮਿਨੀ ਗੈਸਟ੍ਰਿਕ ਬਾਈਪਾਸ ਸਰਜਰੀ ਕਰਵਾਈ ਸੀ। ਅੱਜ ਅਸੀਂ ਇਹਨਾਂ ਦਾ ਐਕਸਪੀਰੀਅੰਸ ਸ਼ੇਅਰ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ। ਸਰ, ਤੁਹਾਡੀ ਏਜ ਕਿੰਨੀ ਹੈ? ਇਹ 40 ਸਾਲ ਹੈ ਜੀ। ਤੁਸੀਂ ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ? ਕੈਨੇਡਾ ਤੋਂ ਜੀ। ਤੁਹਾਡਾ ਪ੍ਰੋਫੈਸ਼ਨ ਕੀ ਹੈਗਾ? ਇਹ ਡਾਕਟਰ ਹੈ। ਤੁਸੀਂ 28 ਦਿਨ ਪਹਿਲਾਂ ਮਿਨੀ ਗੈਸਟ੍ਰਿਕ ਬਾਈਪਾਸ ਸਰਜਰੀ ਕਰਵਾਈ ਸੀ। ਤੁਹਾਨੂੰ ਕੀ ਦਿੱਕਤ ਆ ਰਹੀਆਂ ਸੀਗੀਆਂ ਓਵਰਵੇਟ ਦੇ ਨਾਲ ਤੁਸੀਂ ਸਰਜਰੀ ਕਰਾਉਣ ਦਾ ਡਿਸੀਜਨ ਲਿਆ? ਇੱਕ ਤਾਂ weight ਕਾਫੀ ਓਵਰ ਸੀਗਾ, ਸ਼ੂਗਰ ਸੀ, ਕੋਲੇਸਟ੍ਰੋਲ ਸੀਗਾ ਤੇ ਇੱਕ ਘਰਾੜੇ ਵਾਲੀ ਮਸ਼ੀਨ ਲਾ ਕੇ ਸੌਂਦੇ ਤੇ ਤੁਹਾਨੂੰ ਸਲੀਪ ਆਪਣੀਆਂ ਸੀਗਾ? ਹਾਂਜੀ। ਤੁਹਾਡਾ ਵਜ਼ਨ ਕਿੰਨਾ ਸੀਗਾ ਆਪਰੇਸ਼ਨ ਤੋਂ ਪਹਿਲਾਂ? ਇਹ 114 ਕਿਲੋ ਜੀ। ਅੱਛਾ ਜੀ, ਤਾਂ ਤੁਹਾਡਾ ਅੱਜ ਵਜ਼ਨ ਕਿੰਨਾ ਹੈ? ਇਹ 104 ਕਿਲੋ। ਮਤਲਬ ਤੁਸੀਂ 28 ਦਿਨਾਂ ਵਿੱਚ 10 ਕਿਲੋ ਭਾਰ ਘਟਾ ਲਿਆ? ਹਾਂਜੀ। ਕਿੱਦਾਂ ਦਾ ਮਹਿਸੂਸ ਕਰਦੇ 10 ਕਿਲੋ ਭਾਰ ਘਟਾਉਣਾ? ਕੁਝ ਐਕਟਿਵਨੈਸ ਆਈ? ਹਾਂਜੀ, ਐਕਟਿਵ ਵਧੀਆ ਲੱਗਦਾ ਵਾ। ਤੁਹਾਨੂੰ ਜਿਹੜੀਆਂ ਪ੍ਰੋਬਲਮਸ ਹੈਗੀਆਂ ਉਹਦੇ ਵਿੱਚ ਕੁਝ ਫਰਕ ਪਿਆ? ਤੁਹਾਨੂੰ ਘਰਾੜਿਆਂ 'ਚ ਜਿੱਦਾਂ ਸ਼ੂਗਰ ਵਗੈਰਾ ਇਹਦੇ ਵਿੱਚ ਕੁਝ ਆਰਾਮ ਆਇਆ? ਹਾਂਜੀ, ਘਰਾੜਿਆਂ 'ਚ ਕਾਫੀ ਫਰਕ ਪਿਆ ਹੋਇਆ। ਸ਼ੂਗਰ ਦੀ ਅੱਗੇ ਮੈਂ 3-4 ਗੋਲੀਆਂ ਖਾਂਦਾ, ਇੱਕ ਹੀ ਖਾਂਦਾ, ਪਰ ਨੋਰਮਲ ਆ। ਅੱਛਾ ਜੀ, ਮਤਲਬ ਕਿ ਤੁਹਾਨੂੰ ਹੁਣ ਮਸ਼ੀਨ ਦੀ ਰਿਕੁਆਇਰਮੈਂਟ ਹੈਗੀ ਹੈ ਹਜੇ ਕਿ? ਭਾਈ ਜੂਸ ਸ਼ੂਗਰ ਮਾੜੀ ਮੋਟੀ ਹੈ, ਪਰ ਜੇ ਨਾ ਵੀ ਹੋਏ ਸਰ ਜਾਂਦਾ। ਅੱਛਾ ਜੀ, ਤੁਸੀਂ ਖਾਣ ਵਿੱਚ ਨੋਰਮਲ ਲਾਈਟ ਲੈਣਾ ਸ਼ੁਰੂ ਕਰਤਾ ਹੋਇਆ? ਹਾਂਜੀ, ਨੋਰਮਲ ਖਾ ਲਈ ਤਾਂ ਸਾਰਾ ਕੁਝ ਖਾ ਲਈ। ਤੁਹਾਨੂੰ ਕੋਈ ਵੀਕਨੈਸ ਕਿਸੇ ਤਰ੍ਹਾਂ ਦੀ ਕੁਝ ਮਹਿਸੂਸ ਤਾਂ ਨਹੀਂ ਹੋ ਰਹੀ? ਨਹੀਂ ਹੋਣੀ। ਬੜੇ ਸਾਰੇ ਲੋਕੀ ਆਪਰੇਸ਼ਨ ਦੇ ਨਾਮ ਤੋਂ ਡਰਦੇ ਹਨ। ਲੱਗਦਾ ਆਪਰੇਸ਼ਨ ਕਰਾ ਕੇ ਉਹਨਾਂ ਨੂੰ ਪਤਾ ਨਹੀਂ ਕੀ ਹੋ ਜਾਏਗਾ। ਤੁਸੀਂ 28 ਦਿਨ ਪਹਿਲਾਂ ਸਰਜਰੀ ਕਰਵਾਈ ਹੈ, ਤੁਸੀਂ ਆਪਣੇ ਐਕਸਪੀਰੀਅੰਸ ਨਾਲ ਇੱਕ ਛੋਟਾ ਜਿਹਾ ਮੈਸੇਜ ਦੋਗੇ ਕਿ ਆਪਰੇਸ਼ਨ ਕਰਵਾਉਣਾ ਚਾਹੀਦਾ ਕਿ ਨਹੀਂ? ਮੈਂ ਤਾਂ ਇਹ ਕਹਿੰਦਾ ਸਾਨੂੰ ਆਪਰੇਸ਼ਨ ਕਰਵਾਉਣਾ ਚਾਹੀਦਾ। ਜਿਹਦਾ ਓਵਰਵੇਟ ਆ ਜਾਂ ਸ਼ੂਗਰ ਆ, ਕੋਲੇਸਟ੍ਰੋਲ ਆ, ਸਾਰਾ ਕੁਝ ਨੋਰਮਲ ਹੁੰਦਾ। ਕੋਈ ਡਰਨ ਦੀ ਲੋੜ ਨਹੀਂ ਕਿ ਵੀ ਛੋਟਾ ਜਿਹਾ ਆਪਰੇਸ਼ਨ ਆ 40 ਮਿੰਟ ਦਾ, ਸਾਰੇ ਪੂਰੇ ਆ ਜਾਂਦੇ ਨੇ। ਬੜੇ ਸਾਰੇ ਲੋਕੀ ਆਪਰੇਸ਼ਨ ਤੋਂ ਪਹਿਲਾਂ ਚਾਹੁੰਦੇ, ਜਿਨ੍ਹਾਂ ਨੇ ਆਪਰੇਸ਼ਨ ਕਰਾਇਆ ਸੀ ਉਹਨਾਂ ਨਾਲ ਗੱਲ ਕਰੀਏ। ਕੋਈ ਤੁਹਾਨੂੰ ਡਾਇਰੈਕਟਲੀ ਕੰਟੈਕਟ ਕਰਨਾ ਚਾਹੇ ਤੇ ਕਰ ਸਕਦਾ? ਹਾਂਜੀ, ਬਿਲਕੁਲ ਕਰ ਸਕਦੀ। ਮੇਰਾ ਨੰਬਰ ਲੈ ਲਓ। ਹਾਂਜੀ, ਤੁਸੀਂ ਆਪਣਾ ਇੱਕ ਵਾਰੀ ਨੰਬਰ ਦੱਸ ਦਿਓ ਤਾਂ ਕਿ ਲੋਕੀ ਡਾਇਰੈਕਟਲੀ ਤੁਹਾਨੂੰ ਕਾਲ ਕਰ ਸਕਣ। ਹਾਂਜੀ, ਇੱਥੋਂ ਦਾ ਨੰਬਰ ਹੈਗਾ 9781407200 ਤੇ ਕੈਨੇਡਾ ਦਾ ਮੇਰਾ ਨੰਬਰ ਹੈ 6472331315। ਠੀਕ ਹੈ ਜੀ। ਤੁਹਾਡਾ ਜੰਮੂ ਹਸਪੀਟਲ ਨਾਲ ਐਕਸਪੀਰੀਅੰਸ ਕਿੱਦਾਂ ਦਾ ਰਿਹਾ? ਕਿਸੇ ਸਟਾਫ ਦੇ ਨਾਲ ਡਾਕਟਰ ਬਹੁਤ ਵਧੀਆ ਰਿਹਾ ਜੀ। ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਆਈ? ਨਹੀਂ, ਕੋਈ ਪ੍ਰੋਬਲਮ ਨਹੀਂ ਆਈ। ਤੁਸੀਂ ਸਾਡੀ ਸਰਵਿਸਿਜ਼ ਤੋਂ ਸੈਟੀਸਫਾਈ ਹੋ? ਹਾਂਜੀ, ਬਿਲਕੁਲ ਕੋਈ ਰੱਖ ਨਹੀਂ। ਚਲੋ ਜੀ, ਥੈਂਕ ਯੂ ਸੋ ਮਚ। ਤੁਹਾਡਾ ਵੀ ਥੈਂਕ ਯੂ ਜੀ।